ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਚੌਥਾ। ਅੰਦਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੇ ਜਾਣੈ ਕੋ ਪੀਰ ਭਰਈਆ। ਅੰਦਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੇ ਜਾਣੇ ਕੋ ਪੀਰ ਭਰਈਆ। ਰਾਮ ਗੁਰ ਮੋਹਣ ਮੋਹੇ ਮਨ ਲਈਆ, ਹਉ ਆਕਲ ਬਿਕਲ ਭਈ ਗੁਰ ਦੇਖੇ, ਹਉ ਲੋਟ ਪੋਟ ਹੋਏ ਪਈਆ। ਰਹਾਉ ਹਉ ਨਿਰਖਤ ਫਿਰਿਓ ਸਭ ਦੇਸ ਦਿਸੰਤਰ, ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ। ਮਨ ਤਨ ਕਾਟ ਦੇਉ ਗੁਰ ਆਗੈ, ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ। ਕੋਈ ਆਣ ਸੰਦੇਸਾ ਦੇ ਪ੍ਰਭ ਕੇਰਾ, ਰਿਧ ਅੰਤਰ ਮਨ ਤਨ ਮੀਠ ਲਗਈਆ। ਮਸਤਕ ਕਾਟ ਦੇਉ ਚਰਣਾ ਤਲ, ਜੋ ਹਰ ਪ੍ਰਭ ਮੇਲੇ ਮੇਲ ਮਿਲਈਆ। ਚਲ ਚਲ ਸਖੀ ਹਮ ਪ੍ਰਭ ਪਰਬੋਧੈ, ਗੁਣ ਕਾਮਣ ਕਰ ਹਰ ਪ੍ਰਭ ਲਹੀਆ। ਭਗਤ ਵਸ਼ਲ ਊਆਂ ਕੋ ਨਾਮ ਕਹੀਅਤ ਹੈ, ਸਰਣ ਪ੍ਰਭੂ ਤਿਸ ਪਾਛੇ ਪਈਆ। ਖਿਮਾ ਸਿਗਾਰ ਕਰੇ ਪ੍ਰਭ ਖੁਸੀਆ, ਮਨ ਦੀਪਕ ਗੁਰ ਗਿਆਨ ਬਲਈਆ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਹਮ ਤਿਸ ਆਗੇ ਜੀਓ ਕਟ ਕਟ ਪਈਆ। ਹਰ ਹਰ ਹਾਰ ਕੰਠ ਹੈ ਬਣਿਆ, ਮਨ ਮੋਤੀ ਚੂਰ ਵਡ ਗਹਿਨ ਗਹਿਨਈਆ। ਹਰ ਹਰ ਸਰਦਾ ਸੇਜ ਵਿਛਾਈ, ਪ੍ਰਭ ਛੋੜ ਨਾ ਸਕੈ ਬਹੁਤ ਮਨ ਪਈਆ। ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸਿਗਾਰ ਫੋਕਟ ਫੋਕਟਈਆ। ਕੀਓ ਸਿਗਾਰ ਮਿਲਨ ਕੈ ਤਾਈ, ਪ੍ਰਭ ਲੀਓ ਸੁਹਾਗਣ ਥੂਕ ਮੁਖ ਪਈਆ। ਹਮ ਚੇਰੀ ਤੂੰ ਅਗਮ ਗੋਸਾਈ, ਕਿਆ ਹਮ ਕਰੇ ਤੇਰੇ ਵਸ ਪਈਆ। ਦਇਆ ਦੀਨ ਕਰਿਓ ਰਖ ਲੇਵੇ ਹੋ, ਨਾਨਕ ਹਰ ਗੁਰ ਸਰਣ ਸਮਈਆ।
हम चेरी तू अगम गोसाई, क्या हम करे तेरे वस पैया। दया दीन करहो रख लेवे हो, नानक हर गुर शरण समैया। वाहे गुरु जी का खालसा, वाहे गुरु जी की फतेह। बिलावल महला चौथा। हे भाई, गुरू दे बचन सुन के इउं होया है जिवें मेरे मन विच बिरहों दे तीर वज गए हन, मेरे अंदर प्रभु दे दर्शन दी तांग पैदा हो गई। हे भाई, मेरे मन दी इस वेले दी पीड़ा नूं मेरा अपना मन ही जानदा है, कोई होर पराई पीड़ नूं की जान सकदा है। हे मेरे राम, प्यारे गुरु ने मेरा मन अपने वस विच कर लिया, गुरू दा दर्शन करके हुण मैं अपनी चतुराई सियाणप गवा बैठी हाँ। मेरा अपना आप मेरे अपने वस विच नहीं रहा, मेरा मन अते मेरा ज्ञान इंद्रे गुरू दे वस विच हो गए। रहाओ हे भाई, मेरे मन विच प्रभु दा दर्शन करन दा बहुत चाव पैदा हो चुका है, मैं सारे देशां दे संतरां विच उस नूं भालदी फिरदी हाँ। जिस गुरु ने मैनूं प्रभु दे मिलाप दा रस्ता दिखाल दिता, उस गुरु दे अगे मैं अपना तन कट के भेटा कर रही हाँ, अपना आप गुरु दे हवाले कर रही हाँ। हे भाई, हुण जे कोई प्रभु दा सुनेहा लिया के मैनूं दिंदा है तां मेरे हिरदे विच, मेरे मन विच, मेरे तन विच प्यारा लगता है। हे भाई, जेड़ा कोई सज्जन मैनूं प्रभु मिलाउंदा है, मैं अपना सिर कट के उसदे पैरां हेठां रखण नूं तैयार हाँ। हे सखी, आ तुर असीं चल के प्रभु दे प्यार नूं रोणा दईए, आत्मिक गुणा दे कमान पा के उस प्रभु पति नूं बस विच करिए। भगती नाल प्यार करन वाला इह उसदा नाम कहा जांदा है। हे सखी, आ उसदी शरण पै जाइए, उसदे दर ते डिग पईए। हे सहेलीए, जिहड़ी जीव इसतरी खीमा वाले सुभा नूं अपने आत्मिक जीवन दी सजावट बणाउंदी है, जिहड़ी अपने मन विच गुरू तों ਮਿਲੀ ਆਤਮਿਕ ਜੀਵਨ ਦੀ ਸੂਝ ਦਾ ਦੀਵਾ ਜਗਾਉਂਦੀ ਹੈ, ਪ੍ਰਭੂ ਪਤੀ ਉਸ ਉੱਤੇ ਪ੍ਰਸੰਨ ਹੋ ਜਾਂਦਾ ਹੈ, ਪ੍ਰਭੂ ਉਸਦੇ ਆਤਮਿਕ ਮਿਲਾਪ ਨੂੰ ਬੜੇ ਆਨੰਦ ਨਾਲ ਮਾਣਦਾ ਹੈ। ਹੇ ਸਹੇਲੀ, ਮੈਂ ਉਸ ਪ੍ਰਭੂ ਪਤੀ ਅੱਗੇ ਆਪਣੀ ਜਿੰਦ ਮੁੜ ਮੁੜ ਵਾਰਨੇ ਕਰਨ ਨੂੰ ਤਿਆਰ ਹਾਂ। ਹੇ ਸਹੇਲੀਏ, ਪਰਮਾਤਮਾ ਦੇ ਨਾਮ ਦੀ ਸਵਾਸ ਸਵਾਸ ਯਾਦ ਦਾ ਹਾਰ ਮੈਂ ਆਪਣੇ ਗਲ ਵਿੱਚ ਪਾ ਲਿਆ ਹੈ, ਯਾਦ ਦੀ ਬਰਕਤ ਨਾਲ ਸੁੰਦਰ ਹੋ ਚੁੱਕਿਆ ਆਪਣਾ ਮਨ, ਮੈਂ ਸਭ ਤੋਂ ਵੱਡਾ ਮੋਤੀ ਚੂਰ ਗਹਿਣਾ ਬਣਾ ਲਿਆ ਹੈ। ਹਰ ਨਾਮ ਦੀ ਸਰਦਾ ਦੀ ਮੈਂ ਆਪਣੇ ਹਿਰਦੇ ਵਿੱਚ ਸੇਜ ਵੀ ਛਾ ਦਿੱਤੀ ਹੈ, ਮੇਰੇ ਮਨ ਵਿੱਚ ਉਹ ਪ੍ਰਭੂ ਪਤੀ ਬਹੁਤ ਪਿਆਰਾ ਲੱਗ ਰਿਹਾ ਹੈ। ਹੁਣ ਤੈਨੂੰ ਯਕੀਨ ਹੈ ਕਿ ਉਹ ਪ੍ਰਭੂ ਪਤੀ ਮੈਨੂੰ ਛੱਡ ਨਹੀਂ ਸਕਦਾ। ਹੇ ਸਹੇਲੀਏ, ਜੇ ਪ੍ਰਭੂ ਪਤੀ ਕੁਝ ਹੋਰ ਆਖਦਾ ਹੈ ਅਤੇ ਜੀਵ ਇਸਤਰੀ ਕੁਝ ਹੋਰ ਕਰਦੀ ਰਹੇ ਤਾਂ ਉਸ ਜੀਵ ਇਸਤਰੀ ਦਾ ਸਾਰਾ ਸ਼ਿੰਗਾਰ, ਸਾਰਾ ਧਾਰਮਿਕ ਉੱਦਮ ਵਿਅਰਥ ਚਲਾ ਜਾਂਦਾ ਹੈ, ਬਿਲਕੁਲ ਭੁੱਖਾ ਬਣ ਜਾਂਦਾ ਹੈ। ਉਸਦੇ ਮੂੰਹ ਉੱਤੇ ਤਾਂ ਥੁੱਕਾਂ ਹੀ ਪਈਆਂ, ਉਸ ਪ੍ਰਭੂ ਨੇ ਤਾਂ ਕਿਸੇ ਹੋਰ ਸੁਹਾਗਣ ਨੂੰ ਆਪਣੀ ਬਣਾ ਲਿਆ। ਹੇ ਪ੍ਰਭੂ, ਅਸੀਂ ਤੇਰੀਆਂ ਦਾਸੀਆਂ ਹਾਂ, ਤੂੰ ਪਹੁੰਚ ਅਤੇ ਧਰਤੀ ਦਾ ਕਸਮ ਹੈ, ਅਸੀਂ ਜੀਵ ਇਸਤਰੀਆਂ ਤੇਰੇ ਹੁਕਮ ਤੋਂ ਬਾਹਰ ਕੁਝ ਨਹੀਂ ਕਰ ਸਕਦੀਆਂ, ਅਸੀਂ ਤਾਂ ਸਦਾ ਤੇਰੇ ਵੱਸ ਵਿੱਚ ਹਾਂ।
ਹੇ ਨਾਨਕ ਆਖ ਹੇ ਹਰੀ ਅਸਾਂ ਕੰਗਾਲਾਂ ਉੱਤੇ ਮੇਰ ਕਰ ਸਾਨੂੰ ਆਪਣੇ ਚਰਨਾਂ ਵਿੱਚ ਰੱਖ ਸਾਨੂੰ ਗੁਰੂ ਦੀ ਸ਼ਰਨ ਵਿੱਚ ਸਮਾਈ ਦੇ ਰੱਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।